ਸੋ ਗੱਲ ਮਾਂ ਬੋਲੀ ਪੰਜਾਬੀ ਦੀ ਵੀ ਕਰ ਲੈਂਦੇ ਹਾਂ। ਆਦਰਸ਼ ਸਕੂਲ ਸਾਹਨੇਵਾਲ ਦੀ ਪ੍ਰਿੰਸੀਪਲ ਵੱਲੋਂ ਪੰਜਾਬੀ ਭਾਸ਼ਾ ਦਾ ਨਿਰਾਦਰ ਕੀਤਾ ਗਿਆ ਸੀ, ਜਿਸ ਦੇ ਬਾਅਦ ਸਾਬਕਾ ਗੈਂਗਸਟਰ ਤੇ ਸਮਾਜ ਸੇਵੀ ਲੱਖਾ ਸਿਧਾਣਾ ਵੱਲੋਂ ਸਕੂਲ ਦੀ ਪ੍ਰਿੰਸੀਪਲ ਖਿਲਾਫ਼ ਮੋਰਚਾ ਖੋਲ੍ਹਿਆ ਗਿਆ ਸੀ, ਪਰ ਪ੍ਰਸ਼ਾਸਨ ਵੱਲੋਂ ਸਿਧਾਣਾ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਦੇ ਬਾਅਦ ਪੰਜਾਬੀ ਮਾਂ ਬੋਲੀ ਸਤਿਕਾਰ ਕਮੇਟੀ ਦੀ ਅਗਵਾਈ 'ਚ ਅੱਜ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਸਭ ਨੇ ਮੰਗ ਕੀਤੀ ਕਿ ਲੱਖਾ ਸਿਧਾਣਾ ਨੂੰ ਜਲਦੀ ਤੋਂ ਜਲਦੀ ਰਿਹਾਅ ਕੀਤਾ ਜਾਵੇ। ਸਾਨੂੰ ਪਤਾ ਲੱਗਿਆ ਵੀ ਸਾਹਨੇ ਵਾਲੀ ਸਕੂਲ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਜਿਹੜੀਆਂ ਗੜਬੜੀਆਂ ਹੋ ਰਹੀਆਂ, ਜਦੋਂ ਉਹਦੇ ਬਾਰੇ ਆਵਾਜ਼ ਬੁਲੰਦ ਕੀਤੀ ਤਾਂ ਮਤਲਬ ਬਾਈ ਲੱਖਾ ਸਿੰਘ ਸਿਧਾਣਾ ਜੀ ਤੇ ਮਤਲਬ ਕਿ ਉਹਦੇ ਨਾਲ ਜਿੰਨੇ ਮੁੰਡੇ ਹੈਗੇ ਸੀ ਉਹਨਾਂ ਦੇ ਉੱਤੇ ਅਣਪਛਾਤਿਆਂ ਦੇ ਵੀ ਨਾਲ 40 ਬੰਦਿਆਂ ਦੇ ਉੱਤੇ ਕੇਸ ਪਾਏ ਗਏ, ਜਿਹਨਾਂ ਦੇ ਵਿੱਚੋਂ ਲੱਖੇ ਨੂੰ ਅਰੈਸਟ ਕਰ ਲਿਆ ਗਿਆ, ਨਾਲ ਇੱਕ ਐਸਾ ਦਾ ਆਗੂ ਆ ਕੁਲਦੀਪ ਘਰਾਂਗਣਾ ਉਹਨੂੰ ਵੀ ਮਤਲਬ ਅਰੈਸਟ ਕਰ ਲਿਆ ਗਿਆ। ਜਦੋਂ ਅਸੀਂ ਡੀਸੀ ਦੇ ਪੇਸ਼ ਹੋਏ ਮਤਲਬ ਕਿ ਮੀਟਿੰਗ ਦੇ ਵਿੱਚ ਹੋਏ ਤਾਂ ਮਤਲਬ ਕਿ ਸਾਡੇ ਵਾਲੀਆਂ ਗੱਲਾਂ ਦੇ ਤਾਂ ਗੌਰ ਹੀ ਨਹੀਂ ਕੀਤਾ ਪ੍ਰਸ਼ਾਸਨ ਨੇ, ਉਲਟਾ ਬਾਈ ਨੂੰ ਅਰੈਸਟ ਕਰਾ ਦਿੱਤਾ ਗਿਆ। ਸੋ ਇਹਨਾਂ ਹੀ ਗੱਲਾਂ ਦੇ ਨਾਲ ਲੈ ਕੇ ਅਸੀਂ ਹੁਣ ਮਤਲਬ ਜਿਹੜਾ ਸੰਘਰਸ਼ ਕੀਤਾ ਹੈਗਾ, ਮਾਰਚ ਕੀਤਾ ਤੇ ਡੀਸੀ ਨੂੰ ਮੰਗ ਪੱਤਰ ਦਿੱਤਾ, ਅਗਲੀ ਜਿਹੜੀ ਕੋਈ ਨਾ ਮਤਲਬ ਕਾਰਵਾਈ ਹੋਈ ਤੇ ਮਤਲਬ ਜਿਹੜੇ ਪਰਚੇ ਨਾ ਰੱਦ ਹੋਏ ਤਾਂ ਅਸੀਂ ਤੇ ਖਿਰੂਪ ਸਿੰਘ ਸਾਥੀਆਂ